खुद भी आते सीगे, कोई रिश्ता मंगन आ जाता सी, कोई किस तरह की ऑफर करता सी कि कुड़ियां बेच देंगे। एक दो बार मैं दवाई भी पी लेती सीगे ते पंखे नाल लमकन की भी कोशिश की गई। अच्छा, ते उस तो बाद फिर आज की कर रहे होगे? मैं अपने आप नूं बंद कमरे च करके नोचदी रही हां। उदो मुंडे हुंदे नेगे, छेड़खानियां करदे ने, शराब पीती हुंदी हैगी, उपर शराब भी डोल दिंदे ने, बोलदे ने चलोगी ऐदा करोगी मेरे नाल रूम च चलेगी, मैं 15,000 दूं, मैं 10,000 दूंगी, बुढ़े भी तंग करदे ने। मम्मा ने मैनूं कुट्टिया भी सीगा कि तू ये कुत्ते काम क्यों करदी हैगी, तेरे इज्जत खराब होंदी है, नाले साड़ी असीं सिख फैमिली तो बिलोंग करदे हां। चंडीगढ़ इन्हां दी कुड़ी इस करके बैठी हैगी, वह तो नित मुंडियां नूं बाड़दी होएगी, उत्थे गलत काम चलते ने, उत्थे कुड़ियां रोड़ां ते खड़दियां ने। सत श्री अकाल, हौली हौली बाबा दे नाल जुड़ियो तुसी ते मैं हवीरपाल शेरगिल। अक्सर ही तुहानू किसी ना किसी जो व्यक्ति हुंदा उसकी जिंदगी दे संघर्ष तो रूबरू करवाने, तो अज मेरे नाल एक कुड़ी है जन्नत मान, जिन्हां दी जिंदगी दा संघर्ष कुछ ऐसा रहा कि छोटी उम्र ही जिंदगी ने सबक ने जिहड़े उस खाने शुरू करते, बहुत ठोकरां खादियां ते पर फिर भी अज उस जगह खड़े ने कि जिथे किते ना किते एक जिहड़ा अपने परिवार नूं पालन जोगे हो गए ने गे, पर जिंदगी ने सबक ऐसे सिखाए ने जिन्हां सुन के तुसी भी हैरान जिहड़े एक बार जरूर हो गए। गलबात जन्नत मान नाल कर लैने आंगे। सत श्री अकाल जी। सत श्री अकाल मैम। की हाल चाल ने जी? वधिया जी, तुसी दसो। बहुत वधिया जी। ते सब तो पहला मैनू ये दसो कि जिंदगी दा केड़ा वो मोड़ सी जिथे जिंदगी ने सबक ने जिहड़े उस खाने शुरू करते सी? ਇਹ ਜ਼ਿੰਦਗੀ ਦਾ ਅਸਲੀ ਮੋੜ ਮੇਰਾ ਉਦੋਂ ਤੋਂ ਹੀ ਸਟਾਰਟ ਹੋਇਆ ਸੀ ਜਦੋਂ ਮੇਰੇ ਪਾਪਾ ਦੀ ਡੈਥ ਹੋਈ ਹੈਗੀ। ਇਸ ਤੋਂ ਬਾਅਦ ਮੈਂ ਆਪਣੀ ਲਾਈਫ ਦੇ ਨਾਲ ਬਹੁਤ ਜ਼ਿਆਦਾ ਅੱਗੇ ਵਧੀ ਹੈਗੀ, ਸਟਰਗਲ ਕੀਤਾ, ਲੜੀ ਵੀ ਹਾਂ। ਇਹ ਜਿਹੇ ਮੋੜਾਂ ਤੋਂ ਮੈਂ ਗੁਜਰੀ ਹੋਈ ਹਾਂ ਕਿ ਜਿੱਥੇ ਲੋਕ ਸੁਸਾਈਡ ਕਰਨ ਲਈ ਤਿਆਰ ਹੋ ਜਾਂਦੇ ਨੇ। ਅੱਛਾ ਜੀ। ਹਾਂਜੀ, ਐਸੇ ਵੀ ਮੋੜ ਦੇਖੇ ਹੈਗੇ ਕਿ ਬਸ ਸੁਸਾਈਡ ਕਰਨ ਨੂੰ ਦਿਲ ਕਰਦਾ ਸੀਗਾ ਪਰ ਇੱਕ ਕੁਝ ਐਸਾ ਹੋ ਜਾਂਦਾ ਸੀ ਕਿ ਫਿਰ ਸੁਸਾਈਡ ਕਰਨ ਤੋਂ ਵੀ ਰੁਕੇ ਹੋ? ਹਾਂਜੀ, ਮੈਂ ਬਹੁਤ ਵਾਰ ਕੋਸ਼ਿਸ਼ ਕੀਤੀ ਹੈ ਸੁਸਾਈਡ ਕਰਨ ਦੀ, ਜਦੋਂ ਘਰੇ ਕੁਛ ਨਾ ਦਿਖਿਆ ਹੈ ਨਾ, ਮਤਲਬ ਇੱਦਾਂ ਹੁੰਦਾ ਕਿ ਬਈ ਮਰ ਜਾਵੋ, ਹੁਣ ਤਾਂ ਜ਼ਿੰਦਗੀ ਜਿਉਣ ਦਾ ਕੋਈ ਫਾਇਦਾ ਨਹੀਂ ਹੈ। ਇੱਕ ਦੋ ਵਾਰ ਮੈਂ ਦਵਾਈ ਵੀ ਪੀ ਲੈਤੀ ਸੀਗੇ ਤੇ ਪੰਖੇ ਨਾਲ ਲਮਕਣ ਦੀ ਵੀ ਕੋਸ਼ਿਸ਼ ਕੀਤੀ ਗਈ ਤੇ, ਪਰ ਲੇਕਿਨ ਕਿਸੇ ਨਾ ਕਿਸੇ ਜਗ੍ਹਾ ਤੇ ਮੈਨੂੰ ਇਹ ਲੱਗਦਾ ਸੀ ਕਿ ਮੇਰੇ ਮਰਨ ਦੇ ਨਾਲ ਮੇਰੇ ਘਰਦਿਆਂ ਨੂੰ ਹੋਰ ਵੀ ਜ਼ਿਆਦਾ ਦੁੱਖ ਲੱਗੇਗਾ, ਕਿਉਂਕਿ ਪਿੰਡ ਵਾਲਿਆਂ ਨੇ ਕਹਿਣਾ ਕਿ ਸ਼ਾਇਦ ਕਿਸੇ ਮੁੰਡੇ ਦਾ ਚੱਕਰ ਹੋ ਗਿਆ ਤਾਂ ਕਰਕੇ ਮਰ ਗਈ ਆ, ਵੀ ਕੱਲ ਨੂੰ ਮੇਰੀ ਮੰਮਾ ਨੂੰ ਜੀਣਾ ਔਖਾ ਹੋ ਜਾਏਗਾ। ਫਿਰ ਉਹੀ ਜਗ੍ਹਾ ਤੋਂ ਮੈਂ ਵਾਪਿਸ ਆਉਂਦੀ ਰਹੀ ਹੈਗੀ, 3 ਵਾਰ ਮੈਂ ਮੌਤ ਦੇ ਮੂੰਹ 'ਚੋਂ ਵਾਪਿਸ ਆਈ ਹਾਂ। ਅੱਛਾ, ਹਾਂਜੀ। ਅਤੇ ਕੀ ਕਹਿੰਦੇ ਸੀ ਲੋਕ ਜਦੋਂ, ਕੀ ਕਾਰਨ ਸੀਗੇ ਜਿਹੜਾ ਤੁਸੀਂ ਸੁਸਾਈਡ ਕਰਨ ਦੀ ਕੋਸ਼ਿਸ਼ ਕਰਦੇ ਸੀ, ਜਾਂ ਲੋਕਾਂ ਦੇ ਕੀ ਮਿਹਣੇ ਹੁੰਦੇ ਸੀ? ਲੋਕਾਂ ਦੇ ਮਿਹਣੇ ਹੁੰਦੇ ਸੀ, ਮੇਰੇ ਘਰ ਕੁਛ ਵੀ ਖਾਣ ਪੀਣ ਲਈ ਨਹੀਂ ਹੁੰਦਾ ਸੀ ਪਾਪਾ ਦੀ ਡੈਥ ਤੋਂ ਬਾਅਦ, ਅਸੀਂ ਇੱਕਦਮ ਇੰਨੇ ਜ਼ਿਆਦਾ ਵੀਕ ਹੋ ਗਏ ਸੀ, ਨਾ ਕੁਛ ਕਮਾਉਣ ਲਈ ਹੁੰਦਾ ਸੀਗਾ। ਮੇਰੇ ਬ੍ਰਦਰ ਸੀਗੇ ਉਹ ਵੀ ਬਹੁਤ ਜ਼ਿਆਦਾ ਛੋਟੇ ਸੀਗੇ, ਜਿੰਨਾ ਕੁ ਕੰਮ ਕਰਦੇ ਸੀ ਉਨਾ ਕੁ ਪਾਪਾ ਲਈ ਜਿੰਨੇ ਵੀ ਅਸੀਂ ਪੈਸੇ ਲਏ ਸੀਗੇ ਉਹਨਾਂ ਦਾ ਖਰਚਾ ਉਤਾਰਦੇ ਰਹੇ। ਲੋਕਾਂ ਦੇ ਮਿਹਣੇ ਹੁੰਦੇ ਸੀਗੇ, ਬਾਕੀ ਜਿਨ੍ਹਾਂ ਦੇ ਵੀ ਅਸੀਂ ਪੈਸੇ ਦੇਣੇ ਉਹ ਸਾਨੂੰ ਘਰੇ ਆ ਕੇ ਪਰੇਸ਼ਾਨ ਕਰਦੇ ਵੀ ਹੁਣ ਇਹਨਾਂ ਦੇ ਪਿਓ ਨਹੀਂ ਸਿਰ 'ਤੇ ਹੈਗੇ, ਇਹਨਾਂ ਨੂੰ ਤੰਗ ਪਰੇਸ਼ਾਨ ਕਰੋ, ਕੱਲ੍ਹ ਨੂੰ ਜੋ ਇਹਨਾਂ ਦੀ ਮਾਤਾ ਕਵੇ ਕਿ ਤੁਸੀਂ ਕੋਈ ਗੱਲ ਨਹੀਂ ਜੋ ਕਰਨਾ ਚਾਹੁੰਦੇ ਹੋ ਕਰ ਸਕਦੇ ਹੋ। ਪਰ ਲੇਕਿਨ ਇਸ ਤਰ੍ਹਾਂ ਦੀ ਕੋਈ ਵੀ ਗੱਲ ਨਹੀਂ ਹੋਏਗੀ, ਮੇਰੀ ਮੰਮਾ ਨੇ ਇਸ ਤਰ੍ਹਾਂ ਦਾ ਕੋਈ ਵੀ ਡਿਸੀਜ਼ਨ ਨਹੀਂ ਲਿੱਤਾ ਹੈਗਾ, ਲੋਕਾਂ ਦੇ ਮਿਹਣੇ ਨੇ ਸਾਨੂੰ ਜੀਣ ਨਹੀਂ ਦਿੱਤਾ। ਅੱਛਾ, ਵੀ ਲੋਕਾਂ ਨੂੰ ਲੱਗਦਾ ਸੀਗਾ ਕਿ ਅਸੀਂ ਮੈਂਟਲੀ ਤੌਰ 'ਤੇ ਪੈਸਿਆਂ ਨੂੰ ਲੈ ਕੇ ਇਹਨਾਂ ਨੂੰ ਇੰਨਾ ਪਰੇਸ਼ਾਨ ਕਰਾਂਗੇ ਕਿ ਇਹ ਸਾਨੂੰ ਕਹਿਣਗੇ ਕਿ ਸਾਡੇ ਨਾਲ ਜੋ ਕਰਨਾ ਤੁਸੀਂ ਕਰ ਲਓ? ਉਹ ਖੁਦ ਵੀ ਆਉਂਦੇ ਸੀਗੇ, ਕੋਈ ਰਿਸ਼ਤਾ ਮੰਗਣ ਆ ਜਾਂਦਾ ਸੀ, ਕੋਈ ਕਿਸ ਤਰ੍ਹਾਂ ਦੀ ਔਫਰ ਕਰਦਾ ਸੀ ਕਿ ਕੁੜੀਆਂ ਵੇਚ ਦੇਣਗੇ। ਅੱਛਾ, ਹਾਂਜੀ। ਅਤੇ ਫਿਰ ਕਦੇ ਕਿਸੇ ਦਾ ਐਸਾ ਮਿਹਣਾ ਮਾਰਿਆ ਹੋਵੇ ਜਿਹੜਾ ਦਿਲ ਨੂੰ ਬਹੁਤ ਜ਼ਿਆਦਾ ਦੁਖੀ ਕੀਤਾ ਹੋਵੇ ਉਸ ਚੀਜ਼ ਨੇ? ਬਹੁਤ ਲੋਕ ਮਿਹਣੇ ਮਾਰਦੇ ਸੀ, ਹੁਣ ਜੇ ਕੋਈ ਇੱਕ ਮਾਰੇ ਫਿਰ ਤਾਂ ਬੰਦਾ ਦੱਸਦਾ ਵੀ ਚੰਗਾ ਲੱਗਦਾ। ਬਹੁਤ ਸਾਰੇ ਲੋਕਾਂ ਨੇ ਗੰਦੇ ਤੋਂ ਗੰਦਾ ਬੋਲਣਾ ਹੁੰਦਾ ਸੀ ਕਿ ਤੁਹਾਨੂੰ ਪੈਸਿਆਂ ਦੀ ਜਿੰਨੀ ਵੀ ਜ਼ਰੂਰਤ ਆ ਅਸੀਂ ਦੇਵਾਂਗੇ, ਸਾਡੇ ਨਾਲ ਕੁੜੀਆਂ ਨੂੰ ਭੇਜ ਦਿਓ, ਇੱਦਾਂ ਕਰਾਂਗੇ, ਇੱਦਾਂ ਕਰਾਂਗੇ। ਕਿਸੇ ਨੇ ਵੀ ਸਾਡੀ ਸਪੋਰਟ ਨਹੀਂ ਕੀਤੀ ਗੀ, ਕੋਈ ਨਹੀਂ, ਕਿਸੇ ਵੀ ਸਰਪੰਚ ਨੇ, ਕਿਸੇ ਵੀ ਮੈਂਬਰ ਨੇ, MLA ਨੇ, ਕਿਸੇ ਨੇ ਵੀ ਸਾਡੀ ਸਪੋਰਟ ਨਹੀਂ ਕੀਤੀ। ਅੱਛਾ, ਅਤੇ ਫਿਰ ਕਿਵੇਂ ਜ਼ਿੰਦਗੀ ਦਾ ਜਿਹੜਾ ਉਹ ਮੋੜ ਸੀ ਉੱਥੋਂ ਨਿਕਲ ਕੇ ਫਿਰ ਕਿਵੇਂ ਅੱਜ ਆਪਣੇ ਪਰਿਵਾਰ ਨੂੰ ਪਾਲਣ ਤੱਕ ਜਾਂ ਫਿਰ ਜਿਹੜਾ ਤੁਸੀਂ ਆਪਣਾ ਕੰਮ ਕਰ ਰਹੇ ਹੋ ਉੱਥੇ ਤੱਕ ਕਿਵੇਂ ਪਹੁੰਚੇ?
ਮੇਰੀਆਂ ਫਰੈਂਡਸ ਸੀਗੀਆਂ ਚੰਡੀਗੜ੍ਹ ਰਹਿੰਦੀਆਂ, ਮੇਰਾ ਉਹਨਾਂ ਨਾਲ ਕੰਟੈਕਟ ਹੋਇਆ ਸੀਗਾ ਫੇਸਬੁੱਕ ਤੋਂ। ਇਸ ਤੋਂ ਬਾਅਦ ਮੇਰੀ ਉਹਨਾਂ ਨਾਲ ਗੱਲਬਾਤ ਸਟਾਰਟ ਹੋਈ, ਮੈਂ ਇਹਨਾਂ ਨੂੰ ਦੱਸਿਆ ਕਿ ਮੈਂ ਇੱਦਾਂ ਇੱਦਾਂ ਵੀ ਮੇਰੇ ਪਾਪਾ ਦੀ ਡੈਥ ਹੋ ਗਈ ਆ। ਉਹਨਾਂ ਨੇ ਕਿਹਾ ਵੀ ਕੋਈ ਗੱਲ ਨਹੀਂ, ਕਹਿੰਦੇ ਵੀ ਮਜਬੂਰੀਆਂ ਸਭ ਦੀਆਂ ਹੀ ਹੁੰਦੀਆਂ ਨੇ, ਵੀ ਤੂੰ ਸਾਡੇ ਕੋਲ ਆ ਜਾ। ਮੈਂ ਘਰ ਤੋਂ ਨਿਕਲੀ, ਮੇਰੇ ਕੋਲ 5 ਰੁਪਏ ਤੱਕ ਵੀ ਨਹੀਂ ਸੀਗੇ। ਅੱਛਾ, ਹਾਂਜੀ। ਫਿਰ ਇਸ ਤੋਂ ਬਾਅਦ ਮੈਂ ਹੌਲੀ ਹੌਲੀ ਇੱਥੇ ਚੰਡੀਗੜ੍ਹ ਆਈ, ਫਿਰ ਮੈਂ ਆਪਣੀ ਫੈਮਲੀ ਨੂੰ ਲੈ ਕੇ ਆਈ। ਕਿਤੇ ਨਾ ਕਿਤੇ ਉਹ ਚੀਜ਼ਾਂ ਨਾ ਮੇਰੀ ਫੈਮਲੀ ਨੂੰ ਜੀਣ ਨਹੀਂ ਦਿੰਦੀਆਂ ਸੀ। ਮੈਂ ਕੰਮ ਕਰਕੇ ਆ ਕੇ ਥੱਕੀ, ਮੰਮਾ ਨੂੰ ਫੋਨ ਲਾਉਣਾ ਹੁੰਦਾ ਵੀ ਘਰੇ ਹਾਲ ਚਾਲ ਪੁੱਛਾਂ ਸਭ ਦਾ ਕੀ ਹਾਲ ਚਾਲ ਹੈ, ਹੈ ਨਾ। ਅਤੇ ਮੰਮਾ ਨੇ ਰੋਣਾ ਹੁੰਦਾ ਫੋਨ 'ਤੇ, ਮੈਨੂੰ ਪਤਾ ਲੱਗ ਜਾਂਦਾ। ਸਿਸਟਰ ਨੇ ਕਹਿਣਾ ਨਹੀਂ, ਇਹ ਤਾਂ ਮੰਮਾ ਵੈਸੇ ਹੀ ਰੋਂਦੇ ਨੇ, ਉਹਨੇ ਇੱਦਾਂ ਸੀ ਕਿ ਇਹ ਕੰਮ ਨਹੀਂ ਕਰ ਪਾਏਗੀ ਉੱਥੇ। ਫਿਰ ਮੈਂ ਹੌਲੀ ਹੌਲੀ ਆਪਣਾ ਕਿਵੇਂ ਵੀ ਕਰਕੇ ਇੱਥੇ ਮਿਹਨਤ ਕਰਕੇ ਉਹਨਾਂ ਨੂੰ ਲੈ ਕੇ ਆਈ ਚੰਡੀਗੜ੍ਹ 'ਚ। ਕੀ ਜੋਬ ਕੀਤੀ ਸਭ ਤੋਂ ਪਹਿਲਾਂ ਤੁਸੀਂ? ਮੈਂ ਕਾਲ ਸੈਂਟਰ 'ਚ ਜੋਬ ਕੀਤੀ ਸੀ। ਅੱਛਾ, ਹਾਂਜੀ। ਅਤੇ ਉਸ ਤੋਂ ਬਾਅਦ ਫਿਰ ਅੱਜ ਕੀ ਕਰ ਰਹੇ ਹੋਗੇ? ਅੱਜ ਮੈਂ ਡਾਂਸਿੰਗ ਲਾਈਨ 'ਚ ਹਾਂ ਜੀ। ਜੀ, ਮੇਰੀਆਂ ਮਜਬੂਰੀਆਂ ਨੇਗੀਆਂ ਜੋ ਮੈਨੂੰ ਇਸ ਲਾਈਨ 'ਚ ਖਿੱਚ ਕੇ ਲੈ ਕੇ ਆਈਆਂ ਨੇਗੀਆਂ। ਮੈਂ ਕਿਸੇ ਨੂੰ ਵੀ ਆਪਣੇ ਮਤਲਬ ਦਿਲ ਦੀ ਗੱਲ ਨਹੀਂ ਦੱਸਦੀ ਕਿ ਮੈਂ ਕੀ ਕੰਮ ਕਰਦੀ ਹਾਂ। ਲੋਕਾਂ ਨੇ ਕਹਿਣਾ ਇਹ ਤਾਂ ਕੰਜਰਪੁਣਾ ਕਰਦੀ ਹਾਂ। ਮੈਂ ਜੋ ਵੀ ਕਰਦੀ ਹਾਂ ਮੈਂ ਆਪਣੀ ਫੈਮਲੀ ਲਈ ਹੀ ਕਰਦੀ ਹਾਂ, ਚਾਹੇ ਉਹ ਡਾਂਸਰ ਲਾਈਨ ਹੋ ਗਈ, ਜੋ ਵੀ ਆ। ਇਹ ਕੁੜੀਆਂ ਨੇ ਡਾਂਸਰ, ਇਹ ਵੀ ਮਜਬੂਰ ਹੁੰਦੀਆਂ ਨੇ, ਆਪਣੀ ਫੈਮਲੀ ਨੂੰ ਪਾਲਦੀਆਂ ਨੇ। ਇਹ ਕੋਈ ਵੀ ਇੱਦਾਂ ਦੇ ਨਹੀਂ ਹੁੰਦੇ ਕਿ ਵੀ ਹਰ ਕੋਈ ਕੁੜੀ ਗਲਤ ਹੁੰਦੀ ਆ, ਕੁਛ ਕੁ ਹੁੰਦੀਆਂ ਨੇ ਪਰ ਸਾਰੀਆਂ ਨਹੀਂ ਹੁੰਦੀਆਂ, ਕਿਉਂਕਿ ਫੈਮਲੀ ਨੂੰ ਪਾਲਣਾ ਬਹੁਤ ਵੱਡੀ ਜ਼ਿੰਮੇਵਾਰੀ ਆ। ਪਿਓ ਦਾ ਸਿਰ 'ਤੇ ਨਹੀਂ ਹੋਣਾ, ਫੈਮਲੀ ਹੋਣਾ, ਮੰਮਾ ਦਾ ਬਿਮਾਰ ਹੋਣਾ, ਉਹ ਟੈਨਸ਼ਨਾਂ ਦਿਮਾਗ 'ਤੇ ਕਦੇ ਨਾ ਕਦੇ ਬੰਦੇ ਨੂੰ ਨਾ ਬਹੁਤ ਜ਼ਿਆਦਾ ਡਿਪਰੈਸ਼ਨ 'ਚ ਲੈ ਕੇ ਚਲੀਆਂ ਜਾਂਦੀਆਂ ਨੇ। ਮੇਰੇ ਨਾਲ ਖੁਦ ਬੀਤਿਆ ਕਿ ਜਦੋਂ ਵੀ ਮੈਨੂੰ ਮੇਰੀ ਜੋਬ ਛੁੱਟ ਗਈ ਸੀਗੀ, ਮੈਂ ਖੁਦ 3-4 ਮਹੀਨੇ ਡਿਪਰੈਸ਼ਨ 'ਚ ਰਹੀ ਹਾਂ। ਮੈਂ ਆਪਣੇ ਆਪ ਨੂੰ ਬੰਦ ਕਮਰੇ 'ਚ ਕਰਕੇ ਨੋਚਦੀ ਰਹੀ ਹਾਂ। ਮੇਰੇ ਦਿਮਾਗ 'ਤੇ ਇੰਨਾ ਜ਼ਿਆਦਾ ਪ੍ਰੈਸ਼ਰ ਸੀ ਕਿ ਮੈਂ ਜਾਵਾਂ ਕੀ ਕਰਾਂ, ਕਿੱਥੇ ਜਾਵਾਂ, ਮੈਨੂੰ ਕੁਛ ਵੀ ਸਮਝ ਨਹੀਂ ਆਉਂਦਾ ਸੀ। ਅੱਛਾ, ਅਤੇ ਫਿਰ ਉਸ ਸਮੇਂ ਜੇ ਆਪਾਂ ਕਹਿ ਲਈਏ ਕਿ ਉਸ ਸਮੇਂ ਦੇ ਹਾਲਾਤਾਂ ਅਤੇ ਅੱਜ ਦੇ ਹਾਲਾਤਾਂ 'ਚ ਕਿੰਨਾ ਕੁ ਫਰਕ ਹੈ? ਉਸ ਟਾਈਮ ਰੋਟੀ ਵੀ ਨਸੀਬ ਨਹੀਂ ਹੁੰਦੀ ਸੀ, ਇਸ ਟਾਈਮ ਚਲੋ ਵਧੀਆ, ਚਾਹੇ ਜਿੱਦਾਂ ਵੀ ਖਾਂਦੇ ਰੋਟੀ ਤਾਂ ਨਸੀਬ ਹੁੰਦੀ ਆ। ਅਤੇ ਜਿਵੇਂ ਡਾਂਸਿੰਗ ਲਾਈਨ ਦੀ ਗੱਲ ਕਰਾਂ ਤਾਂ ਬਹੁਤ ਸਾਰੇ ਲੋਕ ਡਾਂਸਰਸ ਨੂੰ ਤੰਗ ਪਰੇਸ਼ਾਨ ਬਹੁਤ ਕਰਦੇ ਹੈਗੇ, ਜੇ ਆਪਾਂ ਕਹਿ ਲਈਏ ਕਿ ਫੰਕਸ਼ਨਸ ਵਗੈਰਾ 'ਤੇ ਬਹੁਤ ਤਰ੍ਹਾਂ ਦੀਆਂ ਔਫਰਸ ਵਗੈਰਾ ਕਰਦੇ ਹੈਗੇ, ਕਦੇ ਇੱਦਾਂ ਦਾ ਕੁਛ ਹੋਇਆ? ਫਿਰ ਕਰਦੇ ਹੈਗੇ ਸਟੇਜ 'ਤੇ, ਉਦੋਂ ਮੁੰਡੇ ਹੁੰਦੇ ਨੇਗੇ, ਛੇੜਖਾਨੀਆਂ ਕਰਦੇ ਨੇ, ਸ਼ਰਾਬ ਪੀਤੀ ਹੁੰਦੀ ਹੈਗੀ, ਉੱਪਰ ਸ਼ਰਾਬ ਵੀ ਡੋਲ ਦਿੰਦੇ ਨੇ, ਬੋਲਦੇ ਨੇ ਚੱਲੋਗੀ ਇੱਦਾਂ ਕਰੋਗੀ ਮੇਰੇ ਨਾਲ ਰੂਮ 'ਚ ਚੱਲੇਗੀ, ਮੈਂ 15,000 ਦੂੰ, ਮੈਂ 10,000 ਦੂੰਗੀ। ਬੁੱਢੇ ਵੀ ਤੰਗ ਕਰਦੇ ਨੇ। ਅੱਛਾ, ਬੁੱਢੇ ਵੀ ਇਹ ਗੱਲਾਂ ਕਹਿੰਦੇ ਨੇ? ਬਹੁਤ ਸਾਰੇ ਮੇਰੀਆਂ ਪਰੇਸ਼ਾਨੀਆਂ ਨੂੰ ਹਲੇ ਤੱਕ ਸਾਹਮਣਾ ਕਰਨਾ ਪੈਂਦਾ ਗਾ ਮੈਨੂੰ, ਇਸ ਤਰ੍ਹਾਂ ਕਿ ਮੇਰੀ ਅੱਗੇ ਵਧੀਆ ਲਾਈਫ ਬਣ ਜਾਵੇ, ਮੈਂ ਇਸ ਲਾਈਨ ਨੂੰ ਜਲਦੀ ਖਤਮ ਕਰ ਦੇਵਾਂ। ਮਤਲਬ ਜੇ ਆਪਾਂ ਕਹਿ ਲਈਏ ਕਿ ਡਾਂਸਿੰਗ ਲਾਈਨ ਚੁਣਨਾ ਕੋਈ ਸ਼ੌਂਕ ਨਹੀਂ ਸੀ, ਮਜਬੂਰੀ ਸੀ? ਹਾਂਜੀ, ਇਹ ਸ਼ੌਂਕ ਕਿਸੇ ਦਾ ਵੀ ਨਹੀਂ ਹੁੰਦਾ, ਸਭ ਦਾ ਦਿਲ ਕਰਦਾ ਕਿ ਘਰੇ ਬੈਠ ਕੇ ਰੋਟੀ ਖਾਈਏ, ਘੁੰਮੀਏ ਫਿਰੀਏ, ਪਰ ਲੇਕਿਨ ਮੇਰੀ ਮਜਬੂਰੀ ਆ ਕਿ ਮੈਨੂੰ ਇਸ ਲਾਈਨ ਦੇ ਵਿੱਚ ਆਉਣਾ ਪਿਆ। ਕਿਸੇ ਨੂੰ ਪਤਾ ਗਾ ਕਿ ਮੈਂ ਕੀ ਕੰਮ ਕਰਦੀ ਹਾਂ, ਕਿਸੇ ਨੂੰ ਨਹੀਂ ਵੀ ਪਤਾ। ਕੁਛ ਕੁ ਟਾਈਮ ਪਹਿਲਾਂ ਤਾਂ ਮੈਂ ਆਪਣੇ ਘਰਦਿਆਂ ਤੋਂ ਵੀ ਛੁਪਾ ਕੇ ਰੱਖਿਆ ਸੀ ਮੈਂ ਕੀ ਕੰਮ ਕਰਦੀ ਹਾਂ, ਪਰ ਹੌਲੀ ਹੌਲੀ ਮੈਨੂੰ ਉਹਨਾਂ ਨੂੰ ਦੱਸਣਾ ਪਿਆ ਕਿ ਮੈਂ ਡਾਂਸ ਲਾਈਨ ਦੇ ਵਿੱਚ ਆ ਚੁੱਕੀ ਹਾਂ, ਵੀ ਹੁਣ ਮੈਂ ਇਹਨੂੰ ਛੱਡ ਵੀ ਨਹੀਂ ਸਕਦੀ ਜਿੰਨਾ ਟਾਈਮ ਲਾਈਫ ਸੈੱਟ ਨਹੀਂ ਹੁੰਦੀ। ਅਤੇ ਫਿਰ ਪਰਿਵਾਰ ਦਾ ਉਸ ਸਮੇਂ ਕੀ ਵਤੀਰਾ ਸੀਗਾ, ਕਿ ਉਹਨਾਂ ਨੇ ਕੀ ਕਿਹਾ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਸਾਡੀ ਕੁੜੀ ਇੱਕ ਡਾਂਸਰ ਜਿਹੜੇ ਬਣ ਗਈ ਹੈ? ਜਦੋਂ ਉਹਨਾਂ ਨੂੰ ਪਤਾ ਲੱਗਿਆ ਸੀ, ਮੈਂ ਦੱਸਿਆ ਸੀਗਾ, ਮੰਮਾ ਨੇ ਮੈਨੂੰ ਕੁੱਟਿਆ ਵੀ ਸੀਗਾ ਕਿ ਤੂੰ ਇਹ ਕੁੱਤੇ ਕੰਮ ਕਿਉਂ ਕਰਦੀ ਹੈਗੀ, ਤੇਰੇ ਇੱਜ਼ਤ ਖਰਾਬ ਹੁੰਦੀ ਆ, ਨਾਲੇ ਸਾਡੀ ਅਸੀਂ ਸਿੱਖ ਫੈਮਲੀ ਤੋਂ ਬਿਲੋਂਗ ਕਰਦੇ ਹਾਂ। ਉਹਨਾਂ ਨੇ ਕਿਹਾ ਵੀ ਸਾਡੀ ਵੀ ਇੱਜ਼ਤ ਖਰਾਬ ਹੁੰਦੀ ਹੈਗੀ, ਨਾਲ ਕੱਲ੍ਹ ਨੂੰ ਪਿੰਡ ਵਾਲਿਆਂ ਨੂੰ ਪਤਾ ਲੱਗਿਆ, ਉਹਨਾਂ ਨੇ ਬੋਲਣਾ ਵੀ ਤੁਹਾਡੀ ਕੁੜੀ ਕੁੱਤੇ ਕੰਮ ਕਰਦੀ ਆ, ਇੱਦਾਂ ਕਰਦੀ ਹੈਗੀ। ਪਰ ਲੇਕਿਨ ਮੈਂ ਉਹਨਾਂ ਨੂੰ ਕਿਹਾ ਵੀ ਆਪਾਂ ਨੂੰ ਜਦੋਂ ਆਪਾਂ ਗਰੀਬੀ ਦੇ ਵਿੱਚ ਸੀ ਉਦੋਂ ਆਪਣੀ ਕਿਸੇ ਨੇ ਹੈਲਪ ਨਹੀਂ ਕੀਤੀ, ਉਹਨਾਂ ਨੇ ਨਾ ਹੀ ਆਪਾਂ ਨੂੰ ਖਾਣ ਲਈ ਕੁਛ ਦਿੱਤਾ, ਵੀ ਹੁਣ ਮੈਂ ਕਮਾ ਤਾਂ ਰਹੀ ਹਾਂ ਨਾ, ਲੋਕਾਂ ਦੇ ਆਪਾਂ ਮਿਹਣੇ ਤਾਂ ਨਹੀਂ ਸੁਣ ਰਹੇ ਜੀ। ਅਤੇ ਰਿਸ਼ਤੇਦਾਰ, ਫਿਰ ਰਿਸ਼ਤੇਦਾਰਾਂ ਦਾ ਬਹੁਤ ਵੱਡਾ ਰੋਲ ਹੁੰਦਾ ਹੈਗਾ, ਕਹਿ ਦਿੰਦੇ ਨੇ ਕਿ ਔਖੇ ਵੇਲੇ ਰਿਸ਼ਤੇਦਾਰ ਕੋਈ ਨਾ ਕੋਈ ਕੰਮ ਆ ਜਾਂਦਾ, ਫਿਰ ਰਿਸ਼ਤੇਦਾਰਾਂ ਨੇ ਸਾਥ ਨਹੀਂ ਦਿੱਤਾ? ਰਿਸ਼ਤੇਦਾਰ, ਚਾਚੇ ਤਾਏ ਕੋਈ ਕਿਸੇ ਦੇ ਮਿੱਤ ਨਹੀਂ ਹੁੰਦੇ। ਮੈਂ ਇੱਦਾਂ ਹੀ ਕਹਿੰਦੀ ਹਾਂ ਕਿ ਸਭ ਨੂੰ ਕਿ ਜੋ ਵੀ ਕਹਿੰਦੇ ਨੇ ਕਿ ਹਾਂ ਸਾਡੇ ਰਿਸ਼ਤੇਦਾਰ ਇੱਦਾਂ ਦੇ ਨੇ, ਕੋਈ ਕਿਸੇ ਨੂੰ ਸਪੋਰਟ ਨਹੀਂ ਕਰਦਾ ਹੈਗਾ, ਸਾਰੇ ਇੱਦਾਂ ਹੀ ਹੁੰਦੇ ਨੇ ਵੀ ਹਾਂ ਜੇ ਅਮੀਰ ਹੈ ਤਾਂ ਬੁਲਾ ਲਓ। ਮੇਰੇ ਖੁਦ ਦੇ ਬੂਆ ਦੇ ਲੜਕੇ ਦੀ ਮੈਰਿਜ ਸੀ, ਸਾਨੂੰ ਉਹਨਾਂ ਨੇ ਉੱਥੇ ਨਹੀਂ ਬੁਲਾਇਆ ਕਿ ਇਹ ਕਿਤੇ
पाटे कपड़े ना पा के आ जाना। उस टाइम मेरा दिल बहुत ज़्यादा दुखिया सीगा। मैं मम्मा नूं कहा, मैं क्या मम्मी अज वीरे दी बरात आ, मैं क्या आपां जावांगे? मम्मी कहिंदी नहीं पुत्त आपां नहीं जा सकते, अपने कोल कहिंदी पैसे नहीं है, तेरी बुआ कहिंदी आपां नूं बुलाया भी नहीं। अच्छा, उस टाइम मेरे दिल नूं बहुत ज़्यादा ठेस पहुँची सी। मैं खुद रोया करदी सी रब नूं देख देख के कि रब्बा तूं सानूं इन्ने गरीब क्यों बनाया कि असीं खुद दे रिश्तेदारां दी मैरिज 'च भी नहीं जा सकदे, साडे कोल कपड़े तक नहीं हुंदे सी, पैरां 'च चप्पलां तक नहीं हुंदियां सी। अच्छा, फिर कोई साथ भी नहीं सी दिंदा? कोई साथ नहीं दिंदा जी, ये तो कहण दियां गल्लां हुंदियां नेगियां। कोई किसी दे नाल नहीं खड़दा, जदों सके चाचे ताई नहीं खड़दे, रिश्तेदार नहीं खड़दे, होर किने खड़ना नाल। ते अज वधिया पैसे कमा लैंदे हो, फिर ओह रिश्तेदार हुण वरतदे आ जां ना? जी, कुछ क रिश्तेदार वरतदे ने, कुछ क नूं असीं बुलांदे नहीं आ। अच्छा जी, तो जदों चंडीगढ़ आए सीगे, पिंड छड्ड के चंडीगढ़ आए सीगे, तो फिर लोगों नूं तां मौका मिल गया हुण उदों गल्लां करन दा? हाँ जी, लोगों ने गल्लां कीतियां कि चंडीगढ़ इन्हां दी कुड़ी इस करके बैठी हैगी, वह तो नित मुंडियां नूं बाड़दी होएगी, उत्थे गलत काम चलते ने, उत्थे कुड़ियां रोड़ां ते खड़दियां ने, क्योंकि लोगों ने चंडीगढ़ वैसे भी बदनाम कीता होया। स्टार्ट करतियां ते बस घर भी मेरे लड़ाई रहा करती सी, मम्मी ने बोलना कि आपां पिंड ही चले जाने। मैं क्या, जो आपां नूं पिंड वाले नहीं जीन दिंदे हैगे, इत्थे तां आपां जी सकदे आ ना, जीन दा हक तां सब नूं हुंदा ना। ते हुण परिवार वाले फिर साथ दिंदे आ पूरा? हाँ जी, परिवार वाले फुल सपोर्ट करते ने मेरी। मैं यूट्यूब ते वीडियोज़ बनाती हूँ, उहदे लई भी मैनूं फुल सपोर्ट करते ने। बस एक गल दा डर रहिंदा गा मम्मी नूं कि गलत कदम ना चक लवे। हाँ जी, ते फिर कदे इदां होया तां नहीं वी कोई किसी ने गलत कुछ करन दी कोशिश कीती होवे? गलत करन दी तां अजकल लोकां दी नीयत दा तुहानूं वी पता ही हैगा। मैं जदों वी स्टेज ते डांस करदी हाँ गी, मुंडे आउंदे ने गे, मतलब टच वगैरह करदे ने गे, मैं सर नूं कहा कि जे मैनूं इदां ही टच करनगे मैं अगे तो इस जगह ते नहीं आवांगी। तां हुण थोड़ा जिहा सेफ आ कि मैनूं कोई मतलब छेड़खानी नहीं मेरे नाल कर सकदा। अच्छा, ते फिर जिंदगी दा संघर्ष किन्ने साल दी उम्र च जिहड़ा शुरू हो गया सी? मेरी उम्र 12-13 साल दी सी जदों ये संघर्ष शुरू होया सी। जदों पापा दी डैथ होई सी उदों किन्ने साल दे सी? 12 साल दी। उदों 12 साल दे सी ते 13 साल तों खुद कमाउण दी परिवार दी जिम्मेवारी सी जिहड़ी ओह मोढ़ियां ते पै गई सी। हाँ जी, एक साल फिर भी मैं स्टडी कीती हैगी, मतलब मैनूं टीचर्स ने सहारा लवाया सीगा कि तू स्टडी कर, क्योंकि मैं स्टडी दे विच मेरे परसेंटिंग वगैरह वधिया आंदी रहिंदी सी, स्कॉलरशिप भी मैनूं मिल चुकी सीगी, पर लेकिन किते ना किते जाके डेली उन्हां तों भी कापियां किताबां नूं मंगणा मैनूं बुरा लगदा सीगा। हाँ जी, फिर इस करके मैं अपनी स्टडी छड्ड के काम दे किते पै गई। कित्थों तक पढ़े फिर? मैं मतलब 8-9 क्लासां कीतियां ने। अच्छा, 8th-9th च सी जदों पापा दी डैथ हो गई, ते फिर उस तों बाद पढ़ना औखा हो गया। हाँ जी, ते फिर जे मैं गल करां कि उस 13 साल दी उम्र तों लै के हुण तक फिर जिंदगी ने बहुत रंग दिखाए होणगे। हाँ जी, बहुत ज़्यादा रंग दिखाए ने। मैं कहती हाँ कि रब किसी ते भी इन्नी ज़्यादा गरीबी ना लैके आवे, किसी नूं इन्ने मजबूर होना पवे। मैं अपनी लाइफ तो बहुत परेशान हो चुकी सी, मैनूं इह लगदा सी कि ना तो मैं मरण जोग रही हाँ ना मैं जीण जोग रही हाँ, मेरी पागलां दी तरह हालत हो चुकी सी। अज की लगता है जिंदगी दे विच जिस मोड़ ते हुण हैगे होंगे, की लगता है जिंदगी दे विच ठीक है जिंदगी जां फिर इह जिंदगी छड्ड के कोई होर तरह की जिंदगी जीना चाहुंदे हो? पहला नालों ये जिंदगी थोड़ी बैटर आ, पर लेकिन मैनू ये लगता कि इस चीज़ दे विच मेरा फ्यूचर नहीं हैगा गा। मैं हौली हौली इस लाइन नू एक दो मंथ तक छड़ देना। हाँ जी, बहुत संघर्ष है जिहड़ा उस जिंदगी दा रहा, ते उन्हां लोकां नू की कहना चाहोगे जिहड़े अपनी जिंदगी तो थक के हार के कई बार सोचते भी असी सुसाइड कर लेना, जां फिर भी कोई छोटी जी मुश्किल आउंदी हैगी उह तों सोचदे हैगे कि असी अपनी जिंदगी बस खत्म कर लैनी हैगी? सुसाइड करना कोई सल्यूशन तो नहीं हैगा गा, पर लेकिन हुंदा है बंदे दे दिल ते दिमाग दे विच बोझ बने रहिंदे ने कि असीं मरना ही एक सल्यूशन आ साडा, सारियां मुश्किलां दा हल हो जाना। मैं इक्को गल कहांगी कि मरना कोई भी हल नहीं हुंदा, जिंदगी नूं जीओ, जिन्ना भी हो सकदा जीओ जी, क्योंकि जिंदगी दे कुछ ना कुछ मोड़ हुंदे नेगे जिथे बंदा अपने फिसल जांदा गा। जी बिल्कुल, बहुत सोहणिया जिहड़ियां गल्लां करदे ने जन्नत मान, जिंदगी दा ऐसा संघर्ष सीगा कि जिसनूं सुन के किसी दी भी अखां दे विचों अथरू आ जाण। वह बच्चा 12-13 साल दी उम्र दे विच जिसदे कि पिता दी मौत हो जाती है, परिवार नूं पालण वाला कोई नहीं हुंदा, परिवार दी जिम्मेवारी चुकनी पैंदी है, घर दे विच खाण दे लई भी कुछ नहीं हुंदा, ते बड़ी मुश्किल दे नाल अज जिवें तिवें करके अपने परिवार नूं जिहड़ा ए पाल रहे ने, पर फिर भी लोकां दे मेहने ने जिहड़े
जड़े वो जिउण नहीं दिंदे। मैं दर्शकों नूं एक अपील जरूर करांगी कि कोई भी अपनी जिंदगी किस ढंग दे नाल जिउंदा है, अपने परिवार नूं किवें पालदा, वो अपनी उसकी खुद की मर्जी है, उसकी खुद की जिंदगी है। इसलिए किसी नूं ताने मेने दे के तंग जां परेशान ना करिया करो। उम्मीद है वीडियो पसंद आई होनी है। तो जन्नत मान नूं जिहड़ा इंस्टाग्राम ते यूट्यूब ते इन्हां नूं फॉलो कर लेना, अपने चैनल दा नाम जिहड़ा एक बार जरूर दस दो। मेरा इंस्टाग्राम ते चैनल है जन्नत किंजावन जी, इन्हां नूं जरूर फॉलो कर लेना ते साडी वीडियो नूं वध तों वध लाइक शेयर कमेंट जरूर करना।